ये जो मैं तुम दसदा, चलो पहला तो थोड़े क्वेश्चन का आंसर मैं ये दिना, जिदा कहें भी नैशनल मतलब प्लेयर खेडना होना चाहिए, तुसी क्रिकेट का चक लो रिकॉर्ड सारा, तुसी उहदे च कोई भी प्लेयर तुहानू जिहड़ा अंपायर हो क्रिकेट का खेडिया हुआ नहीं मिलेगा, फुटबाल का लै लो ठीक है, इहदे च डिप्लोमे होंदे ने, कोच का डिप्लोमा होंदा, रैफरी का डिप्लोमा होंदा, जिहड़ा बंदा ये कराया होगा करूगा, मैं एज ए कबड्डी का प्लेयर भी रहा, कोच भी रहा, तो हुण रैफरी करदा, मेरे को पंजाब का इहदा अपना जिहड़ा डिप्लोमा गा फरीदकोट होंदा उहदा उहदा टैसट होंदा गा, हुण तां काफ़ी साल हो गए होया नहीं, 2006-2005-2006 तो पहलां दा होया होया, उहदे विच ए ग्रेड दे विच मैं उहनूं पास कीता गा ठीक है जी। नंबर दो, ये शुरुआत की मैं तुम्हें गल दसदा भी शुरुआत एवें हुई, इतने सेंटर स्पोर्ट्स जलंधर से मैं 1997-98 उत्थे चल गया पंजाब पुलिस की टीम च, उत्थे जिदा लागे लागे मैच होंदे आ, तलन साहब हुंदा, परसुरामपुर हुंदा, गर्मी दे विच मैच हुंदे आ, उत्थे मेले हुंदे आ जिहड़े उन्हां ते, उत्थे ना साडी उन्हां नूं लोड़ हुंदी रैफरियां दी, उह साडे इत्थे सेंटर स्पोर्ट्स PIP सैकटरी साहब जी उन्हां नूं कह के उत्थे मतलब एप्लीकेशन दिंदे वी सानूं भाई तुहाडे दो प्लेयर भेजो उत्थे रैफरी वास्ते साडे मैच होणे आ, असली शुरुआत तो उत्थे हुई सी, मतलब उत्थों सैचरडे संडे बाकी प्लेयर तो आ जाते, मैं उत्थे रहा जलंधर ही रहा, तो बच्चे उत्थे ही मेरे को, तो उत्थों मैं कहना एड्डी दूर कितने जावे, चलो उत्थों फिर वो साढ़े एक शामा चिट्टी जी हो गए, मैं हो गया, असं उत्थों रैफरी करन चल रहे जी, शुरुआत है मेरी उत्थे, काफ़ी लंबे समय पहला शुरुआत करी है 98 मैं खेडता उदो, क्योंकि सैचरडे संडे छुट्टी नहीं, तकरीबन 90% सैचरडे संडे नहीं मैच होंगे सके, जो जमें तलन साहब गुरुद्वारा उत्थे आसे पास होर नेड़े नेड़े हो गए, हाँ नेड़े नेड़े से उतो गर्मियों के मेले जमें माझे मेले चलते उस तरह उ रिक्वायरमेंट होंगी सी उन्होंने बी भाई सानू कि रैफरी भेजो कोच भेजो दो उत्थे ए दो अगे तो दो ही कराते शामा चिट्टी हों चल जाते मैच चल जाता ना शामा चिट्टी चिट्टी मिनट नाली उगी चिट्टी उगी चिट्टी हाँ असं वो कट्ठे चल के उ चलो मैच करा जाते उत्थे शुरुआत हुई उस तो बाद अपना 2006 दे विच मैं 2004 दे विच उत्थों मेरी बदली होगी इत्थे आ गया मैं सेंटर स्पोर्ट तो इत्थे अपने सरदार मनदीप सिंह सी SSP साहब सी उदों ते उन्होंने मैनु इत्थे कोच लाता कबड्डी का ते इत्थे कोच दे नाल नाल इत्थे लोकल जिदा पहली बारी मैं इत्थे प्रोफेसनली तौर पर बड़ुरखां पिंड मैच हो रहे सी 2004 दी गल 4 तो पहलां दी गल मतलब ते उत्थे गुरमा दा मैच चले ते इक सीगा ठीकरी वाल दोनों टीम पूरे चोटी गुरमा ते अपना वो झंडा कलां जी फकर झंडे फकर झंडे की टीम मैच चले बहुत तकड़ा मैच चले उत्थे अंपायर से जोड़े तो कम मतलब लोट ना आए ठीक ना आए मैं तो चलो उधर हैगा तजर्बा कुछ मैं शौक हों पे पिंड जिदा पिंड अपने मैच जो भी जिन्हें भी मैच होंगे अजे मैं ऑफिशियल उत्थे कोई प्रोफेसनली कोई होंगे जी मैं तड़की लग जाना शाम तक मैच कराई जाने कराइया तजर्बा उत्थे तो बहुत हो गया तो इतने मेरा मेरा दोस्त ही मुंडा हूँ अजक सरपंच आ मिंटू सरपंच बड़ोखा वो खेड़ता हूँ कबड्डी का प्लेयर से मैंने बाहर खड़े में देख के उन्होंने यार करा दे मैं यार हजार रौला पी तो उत्थे शुरुआत मैं बड़ोखा मिंड तो प्रोफेसनल तौर पर पहली बार रैफरी उत्थे शुरू की यानी कि डैनी जी 2004 तो फिर प्रोफेसनल तौर पर कबड्डी ग्राउंडा के जुड़ गए रैफरी कद अंपायरिंग हाँ जी जमें कि मौका मिलता है रैफरी अंपायरिंग कर जी तो वैसे कई खिडारियों इंसानों पता नहीं रैफरी तो अंपायर का फर्क नहीं गा कबड्डी रैफरी होने चाहिए कि अंपायर होने चाहिए रैफरी तो अंपायर दो अलग अलग भूमिकावान ने रैफरी तो हुंदा जिदा जिहड़ा सेंटर दे विच खड़ा हुंदा ना हुण तां हूटर चल पिया अगे रैफरी हुंदा उत्थे 30 सेकंड हुंदे सी हुण भी हुंदा गा वैसे खड़ा हाँ जिहड़े अकैडमी दे विच तां हुण भी हुंदा गा रैफरी उत्थे सेंटर दे विच जिहड़ा खड़ा हुंदा ना उहदे कोल 30 सेकंड टाइम हुंदा नाले मैच दा 15-5, 15-20-5 जो भी वह मैच हुंदा टाइम हुंदा वह रैफरी हुंदा जिहड़े अंपायर हुंदे ने वो अपने जाफ लैंड की साइड दोनों साइडां ते जांदे जो रेड रेड पाउंदा उत्थे वो उन्हां नूं अंपायर कहा जांदा नैशनल दे विच 5 तरह दे हुंदे ने जी असिसटेंट लैंडमैन उहनूं असिसटेंट अंपायर भी कह दिंदे अंपायर ते रैफरी रैफरी दे कोल टाइम भी हुंदा सारा कोई मतलब अंपायर तो कोई माड़ी मोटी गलती हो जाए नहीं ना पता लगे फिर वो रैफरी देख के डिसीजन देगा रैफरी मतलब चीफ हुंदा सारे पैनल दा तो ये दो परसन बधे आ लाइन कीपर हाँ लाइनमैन उ लाइन वो असिसटेंट उन्होंने अंपायर भी कह दें जी तो उन्होंने लाइनमैन भी कह दें वो लाइन तो कोई पैर आउट हो नहीं अंदरले अंपायर पता लगता वो दसूगा कुछ खट्टिया मिठिया ठंडिया गर्म गल् हो सकती है करो कोई गल नहीं इन्हों लैके हाँ हाँ कोई गल नहीं रैफरिया इल्जाम बहुत लगता गा कि पहली गल तो मैं ये सवाल करूँगा अगला सवाल मेरा यह होगा कि रैफरिया की जायज़ फीस मिलती है
ਅਤੇ ਉਸ ਤੋਂ ਪਹਿਲਾਂ ਇਹ ਸਵਾਲ ਇਹ ਹੈ ਮੇਰਾ, ਰੈਫਰੀਆਂ 'ਤੇ ਇਲਜ਼ਾਮ ਜਿਹਾ ਕਿਉਂ ਲੱਗਦਾ ਜ਼ਿਆਦਾ? ਰੈਫਰੀਆਂ 'ਤੇ ਇਲਜ਼ਾਮ ਤਾਂ ਦੇਖੋ ਹਰ ਕਿਸੇ ਫੀਲਡ 'ਚ ਚੱਲ ਜਾਓ ਤੁਸੀਂ, ਉਹ 'ਚ ਚੰਗੇ ਬੰਦੇ ਵੀ ਹੁੰਦੇ ਆ ਮਾੜੇ ਬੰਦੇ, ਕਿਸੇ ਫੀਲਡ 'ਚ ਹੁਣ ਪਲੇਅਰ ਨੇ ਸਾਰੇ, ਪਲੇਅਰਾਂ ਨੂੰ ਕੋਈ ਚੰਗਾ ਨਹੀਂ ਕਹਿੰਦਾ, ਸਾਰਿਆਂ ਨੂੰ ਕੋਈ ਮਾੜਾ ਨਹੀਂ ਕਹਿੰਦਾ, ਅੰਪਾਇਰ ਹੋ ਗਏ ਮੈਂ, ਕੰਪੈਂਟੇਟਰ ਹੋ ਗਏ, ਕਿਸੇ ਫੀਲਡ 'ਚ ਚੱਲ ਜਾਓ ਤੁਸੀਂ, ਉਹ 'ਚ ਚੰਗੇ ਆਨਸਰ ਵੀ ਹੋਣਗੇ ਮਾੜੇ ਵੀ ਹੋਣਗੇ, ਇਹ ਤਾਂ ਕੁਦਰਤ ਦਾ ਨਿਯਮ ਬਣਿਆ ਹੋਇਆ, ਸਾਰੇ 'ਚ ਸਾਰੇ ਸਹੀ ਨਹੀਂ ਹੁੰਦੇ, ਸਾਰੇ ਸਾਰੇ ਮਾੜੇ ਨਹੀਂ ਹੁੰਦੇ। ਅਤੇ ਅਗਲਾ ਸਵਾਲ ਮੇਰਾ ਇਹ ਆ, ਕਿੰਨਾ ਕੁ ਮੁੱਲ ਜਾਇਜ਼ ਆ ਜੋ ਰੈਫਰੀਆਂ ਨੂੰ ਮਿਲਣਾ ਚਾਹੀਦਾ? ਦੇਖੋ ਹੁਣ ਜਿੱਦਾਂ 5-5 ਲੱਖ ਦੇ ਕੱਪ ਹੁੰਦੇ ਆ, ਹੈ ਨਾ, ਬੜੇ ਬੜੇ ਟਰੈਕਟਰ ਰੱਖੇ ਜਾਂਦੇ ਆ, ਉਹਦੇ ਮਤਲਬ ਪ੍ਰਾਈਜ਼ ਦੇ ਅਕੋਰਡਿੰਗ ਅੰਪਾਇਰਾਂ ਦੀ ਫੀਸ ਵੀ ਹੋਣੀ ਚਾਹੀਦੀ ਸੀ ਨਾ। ਅਤੇ ਹੁਣ ਅੰਪਾਇਰਾਂ ਵਾਸਤੇ, ਰੈਫਰੀਆਂ ਵਾਸਤੇ ਇਹਨਾਂ ਨੂੰ ਮਾਇੰਡ ਨਾ ਕਰਨ, ਬਿਨਾਂ ਸੱਦੇ ਬੁਲਾਏ ਜਦੋਂ ਚਲੇ ਜਾਂਦੇ ਆ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ, ਆਪਣੀ ਗੱਲਬਾਤ ਕਰਕੇ ਸਹੀ ਕਿਸੇ ਢੰਗ ਨਾਲ ਪ੍ਰੋਪਰ ਥਰੂ ਪ੍ਰੋਪਰ ਚੈਨਲ ਦੇ ਅੰਦਰ ਚੱਲਣਾ ਚਾਹੀਦਾ, ਧੱਕਾ ਨਹੀਂ ਕਰਨਾ ਚਾਹੀਦਾ। ਹੁਣ ਇੱਕ 31,000-21,000 ਦਾ ਪ੍ਰਾਈਜ਼ ਆ ਉੱਥੇ, ਉੱਥੇ 20 ਰੈਫਰੀ ਚੱਲ ਗਏ, ਉਹ ਕੀ ਕਰਨ, ਕਮੇਟੀ ਵਾਲੇ ਵੀ ਕੀ ਕਰਨ ਵਿਚਾਰੇ? ਫਿਰ ਤੁਹਾਡੀ ਗੱਲ ਮੰਗ, ਜਿਵੇਂ ਤੁਸੀਂ ਆਫ ਕੈਮਰਾ ਕਿਹਾ ਸੀਗਾ ਵੀ ਸੱਦੇ ਹੋਏ ਰੈਫਰੀ ਅਤੇ ਕਮੈਂਟੇਟਰ ਹੀ ਆਉਣ, ਹਾਂ ਵੈਸੇ ਪੋਸਟਰਾਂ 'ਤੇ ਲਿਖਿਆ ਹੁੰਦਾ ਗੱਲ, ਵੈਸੇ ਕਈਆਂ ਨੂੰ ਬੁਰੀ ਲੱਗੂਗੀ ਇਹ, ਜਿਵੇਂ ਕਿ ਲਿਖਿਆ ਹੁੰਦਾ ਪੋਸਟਰ 'ਤੇ ਸਪੈਸ਼ਲ ਨੋਟ, ਸੱਦੇ ਹੋਏ ਕਮੈਂਟੇਟਰ ਅਤੇ ਸੱਦੇ ਹੋਈ ਰੈਫਰੀ ਹੋਣ, ਬਾਕੀਆਂ ਵਾਸਤੇ ਕਿਉਂ ਨਹੀਂ ਲਿਖਿਆ ਹੁੰਦਾ, ਰੈਫਰੀਆਂ ਦੇ ਕਮੈਂਟੇਟਰਾਂ ਵਾਸਤੇ ਕਿਉਂ ਲਿਖਿਆ? ਕਾਰਨ ਇਹ, ਇਹਦੇ 'ਚ ਫੀਲਡ 'ਚ ਦੇਖੋ ਕਮੈਂਟੇਟਰ ਹੋ ਗਏ ਵੀਰ, ਕੋਈ ਮਾਇੰਡ ਨਾ ਕਰੇ, ਗੁੱਸਾ ਨਾ ਕਰੇ, ਬਿਨਾਂ ਸੱਦੇ ਬੁਲਾਏ ਬਹੁਤ ਚਲੇ ਜਾਂਦੇ ਆ, ਐਵੇਂ ਰੈਫਰੀ ਹੋ ਗਏ ਬਿਨਾਂ ਸੱਦੇ ਬੁਲਾਏ ਚਲੇ ਜਾਂਦੇ ਜਿਹੜੇ, ਫਿਰ ਉਹਨਾਂ ਨੂੰ ਮਜਬੂਰੀ ਬਸ ਲਿਖਣਾ ਪੈਂਦਾ, ਕਿਉਂਕਿ ਬਜਟ ਉਹਨਾਂ ਦਾ 60-70 ਹਜ਼ਾਰ ਦਾ ਬਜਟ ਹੁੰਦਾ ਮੈਚ ਦਾ, ਅਤੇ ਉੱਥੇ ਫਿਰ ਕਮੈਂਟੇਟਰ ਰੈਫਰੀ ਕਿੰਨਾ ਕੁਛ ਹੋ ਜਾਂਦਾ, ਕਿੰਨਾ ਕਿਹਦਾ ਕਿਹਦਾ ਉਹ ਕਰਨਗੇ, ਮੁੜ ਕੇ ਉੱਥੇ ਇਸ ਗੱਲ 'ਤੇ ਬਹਿਸਬਾਜੀ ਹੁੰਦੀ ਆ ਵੀ ਮੈਂ ਰੈਫਰੀ ਕੀਤਾ ਜਾਂ ਮੈਂ ਕਮੈਂਟਰੀ ਕੀਤੀ ਆ, ਸੋ ਉਹ ਤਾਂ ਹੀ ਲਿਖਦੇ ਆ। ਸਾਰੇ ਬੰਦਿਆਂ ਨੂੰ ਆਪਦਾ ਸ਼ਡਿਊਲ ਮੁਤਾਬਕ ਆਪਣਾ ਮਤਲਬ ਕੁਛ ਜ਼ਿੰਦਗੀ ਦੇ ਨਿਯਮ ਬਣਾ ਕੇ ਚੱਲਣਾ ਚਾਹੀਦਾ ਵੀ ਜਿੱਥੇ ਕੋਈ ਬੁਲਾਉਂਦਾ ਜਾਓ, ਨਹੀਂ ਬੁਲਾਉਂਦਾ ਨਾ ਜਾਓ। ਅਤੇ ਰੈਫਰੀ ਅੰਪਾਇਰਾਂ ਦੀ ਕਿੰਨੀ ਫੀਸ ਅੱਜ ਕੱਲ੍ਹ? ਫੀਸ ਤਾਂ ਇਹਦਾ ਕੋਈ ਉਹ ਨਹੀਂ, ਪੱਕੀ ਨਹੀਂ ਹੈਗੀ ਫੀਸ ਨਾ, ਫਿਰ ਵੀ ਅੰਦਾਜ਼ਾ ਕਿੰਨੇ? ਅੰਦਾਜ਼ਾ ਤਾਂ 4,000-3,500 ਰੁਪਇਆ, 3,000-2,500 ਰੁਪਇਆ, ਅਲੱਗ ਅਲੱਗ ਤਰ੍ਹਾਂ ਦੇ ਏਰੀਏ ਮੁਤਾਬਕ ਫੀਸ ਚੱਲਦੀ ਹੈ, ਕਿਸੇ ਕੁਛ ਜਾਇਜ਼ਾ ਫੀਸ ਇਹ ਬਹੁਤ ਘੱਟ ਆ, ਕਿਉਂਕਿ ਹੁਣ ਬੰਦਾ ਮੱਲਾ ਜਿਹਨੇ ਗੁਰਦਾਸਪੁਰ ਅੰਮ੍ਰਿਤਸਰ ਅੰਪਾਇਰਿੰਗ ਕਰਨ ਜਾਣਾ ਵੱਡੇ ਕੱਪਾਂ 'ਤੇ ਜਾਣਾ, ਅਤੇ ਉਹਨੂੰ ਘੱਟੋ ਘੱਟ 5,000-4,000 ਦਾ ਰੁਪਇਆ ਹੋਣਾ ਚਾਹੀਦਾ, ਗੱਡੀ ਵੀ ਜਾ ਕੇ ਲੈ ਕੇ ਜਾਊਗਾ ਡੀਜ਼ਲ ਬੰਦਾ, ਕਿਉਂਕਿ ਬੱਸ 'ਤੇ ਤਾਂ ਉਹਨਾਂ ਨੂੰ ਕਰ ਨਹੀਂ ਸਕਦਾ। 4,000 ਤੁਸੀਂ ਜਾਇਜ਼ ਮੰਨਦੇ ਹੋ? ਹਾਂ ਜਾਇਜ਼ ਆ। ਠੀਕ ਆ, ਮੈਂ ਵੈਸੇ ਕਿਸੇ ਨੂੰ ਕੌੜੀ ਮਿੱਠੀ ਨਾ ਲੱਗੇ, ਨੋਟੇ ਗੱਲਾਂ ਬਾਤਾਂ, ਕਿਉਂਕਿ ਮੈਂ ਕਈ ਵਾਰੀ ਗੱਡੀ ਕਿਰਾਏ 'ਤੇ ਕਰਾ ਕੇ ਲਿਆਉਣਾ, ਕਈ ਵਾਰੀ ਦੂਰ ਜਾਣਾ ਪੈਂਦਾ, ਸਰਦੀਆਂ ਹੋਣਗੇ ਅੱਗੇ, ਮੇਰੀ ਵੀ ਗੱਡੀ ਕਿਰਾਏ 'ਤੇ 3,000 'ਚ ਤਾਂ ਕਈ ਵਾਰੀ ਗੱਡੀ ਜਾਂਦੀ ਹੈਗੀ। ਤੁਸੀਂ ਮੇਰੀ ਗੱਲ ਸੁਣੋ, ਜਿੱਦਾਂ ਹੁਣ ਆਪਾਂ ਤੁਸੀਂ ਆਪਾਂ ਕੋਈ ਵੀ ਮੇਰਾ ਵੀਰ ਇਹ ਮਾਇੰਡ ਨਾ ਕਰੇ, ਮਾਨਸਾ ਏਰੀਏ 'ਚ ਮੈਚ ਹੁੰਦੇ ਆ, ਸਵੇਰੇ 9 ਵਜੇ ਸ਼ੁਰੂ ਹੋ ਜਾਂਦੇ ਆ, ਰਾਤ ਨੂੰ 1:00 ਵੀ ਵੱਜਦਾ, 2 ਵੀ ਵੱਜਦਾ, 3 ਵੀ ਵੱਜ ਜਾਂਦੇ ਆ, ਹੈ ਨਾ। ਕਈ ਮੈਚ, ਇੱਕ ਵਾਰੀ ਇੱਥੇ ਦਿਆਲਪੁਰੇ ਸ਼ਾਇਦ ਮੈਚ 4 ਵਜੇ ਫਾਈਨਲ ਹੋਇਆ ਸੀ, 100 ਪਤਾ ਨਹੀਂ ਕਿੰਨੀਆਂ ਟੀਮਾਂ ਐਂਟਰ ਕਰੀਆਂ ਤੀਆਂ। ਹੁਣ ਉਹ ਬਸ ਉਹ ਕਿ ਇੱਕ ਦਿਹਾੜੀ 'ਚ ਰੈਫਰੀ ਆਊਗਾ, 2 ਦਿਹਾੜੀ 'ਚ ਕਿੱਧਰ ਜਾਊਗਾ ਬੰਦਾ, ਅਗਲੇ ਦਿਨ ਕਿੱਥੇ ਜਾਊਗਾ, ਹੈ ਨਾ। ਜਾਂ ਤਾਂ ਕੋਈ ਸ਼ਡਿਊਲ ਹੋਣਾ ਚਾਹੀਦਾ ਵੀ ਆਪਾਂ ਸਵੇਰੇ 9-10 ਵਜੇ ਮੈਚ ਸ਼ੁਰੂ ਕਰਕੇ ਭਾਈ ਸ਼ਾਮ ਨੂੰ 6-7 ਵਜੇ ਮੈਚ ਸਮਾਪਤ ਹੋ ਜਾਣਾ, ਇਹਦੇ 'ਚ ਸਾਰਿਆਂ ਲਈ ਸੌਖਾ ਗਾ। ਅਤੇ ਤੁਸੀਂ ਸ਼ੁਰੂਆਤੀ ਸਮੇਂ 'ਚ ਖੇਡੇ, ਤੁਸੀਂ ਟਾਈਮ ਦੀ ਵੀ ਗੱਲ ਕਰਦੇ, ਟਾਈਮ ਹੋਣਾ ਚਾਹੀਦਾ, ਤੁਸੀਂ ਸ਼ੁਰੂਆਤੀ ਸਮੇਂ 'ਚ ਜਦੋਂ ਖੇਡੇ ਉਦੋਂ ਮੈਚ ਟਾਈਮ ਸਿਰ ਮੁੱਕਦੇ ਸੀ, ਐਡੇ ਐਡੇ ਤਰ੍ਹਾਂ ਦੇ ਖਿਡਾਰੀ ਹੁੰਦੇ ਸਨ, ਉਦੋਂ ਰੌਲਾ ਨਹੀਂ ਪੈਂਦਾ ਸੀਗਾ, ਉਦੋਂ ਪਿੰਡ ਦਾ ਜਿਵੇਂ ਕਿ DP ਮਾਸਟਰ, PT ਮਾਸਟਰ ਉਹ ਰੈਫਰੀਸ਼ਿਪ ਕਰ ਜਾਂਦਾ ਸੀ, ਜਾਂ ਹਾਰੀ ਹੋਈ ਟੀਮ ਦੇ ਵੀ ਕਰਦੇ ਰਹੇ ਆ, ਅਸੀਂ ਇਹ ਵੀ ਸੁਣ ਰਹੇ ਹੈਗੇ। ਅਤੇ ਆਪਣੇ ਸਰਬਣ ਸਿੰਘ ਢੁੱਡੀ ਕੇ ਉਹਨਾਂ ਦੇ ਆਰਟੀਕਲ ਵਿੱਚ ਵੀ ਲਿਖਿਆ ਹੁੰਦਾ, ਉਹ ਵੀ ਲਿਖਦੇ ਹੁੰਦੇ ਹੈਗੇ ਕਿਸ ਤਰ੍ਹਾਂ ਰੈਫਰੀਸ਼ਿਪ ਹੋ ਜਾਂਦੀ ਸੀ, ਅੰਪਾਇਰਸ਼ਿਪ ਹੋ ਜਾਂਦੀ ਸੀਗੀ। ਅੱਜ ਕੱਲ੍ਹ ਸਭ ਕੁਝ ਪ੍ਰੋਫੈਸ਼ਨਲ ਹੋ ਗਿਆ, ਰੌਲੇ ਫਿਰ ਪੈ ਰਹੇ ਨੇ। ਉਦੋਂ ਦੇਖੋ ਮੇਰੀ ਜਿਹੜਾ ਮੇਰਾ ਤਜਰਬਾ ਮੇਰੇ ਮੈਂ ਦੇਖਿਆ ਜਿੰਨਾ ਕੁ ਮੈਂ ਇਹ, ਕਿਉਂਕਿ ਐਂ ਮੰਨ ਕੇ ਚਲੋ 30 ਸਾਲ ਦਾ ਮੇਰਾ ਤਜਰਬਾ ਕਬੱਡੀ ਦੇ ਵਿੱਚ ਹੋ ਗਿਆ, ਵਿੱਚ ਖੇਡਣ ਦਾ, ਅੰਪਾਇਰਿੰਗ ਦਾ, ਕੋਚਿੰਗ ਦਾ, ਸਾਰਾ ਕੁਛ ਮੰਨ ਕੇ ਚੱਲੀਏ। ਅਤੇ ਹੁਣ 50 ਸਾਲ ਦੀ ਏਜ ਹੋ ਗਈ ਮੇਰੀ, ਐਂ ਮੰਨ ਕੇ ਚਲੋ ਮੈਂ U14 ਦੇ ਵਿੱਚ ਖੇਡਣ ਲੱਗ ਪਿਆ ਸੀ, ਹੈ ਨਾ, 14 ਸਾਲ ਦਾ ਮਤਲਬ ਮੈਂ ਗੇਮ ਕਰਨ ਲੱਗ ਪਿਆ ਸੀ। ਇਹਦੇ ਵਿੱਚ 30-35 ਸਾਲ ਦੇ ਤਜਰਬੇ ਦੇ ਮੁਤਾਬਕ ਉਦੋਂ ਸ਼ੌਂਕ ਦੀ ਗੇਮ ਹੁੰਦੀ ਸੀ, ਤੁਸੀਂ ਪੁਰਾਣੇ ਆਰਟੀਕਲ ਪੜ੍ਹੇ ਹੋਣਗੇ ਇੰਟਰਵਿਊ ਪਲੇਅਰ ਨੇ, ਉਦੋਂ ਭਾਂਡੇ ਹੁੰਦੇ ਸੀਗੇ, ਬੈਗ ਹੁੰਦੇ ਸੀਗੇ, ਐਵੇਂ ਦੀਆਂ ਚੀਜ਼ਾਂ ਹੁੰਦੀਆਂ ਸੀਗੀਆਂ, ਅਤੇ ਉਦੋਂ ਕਿਸੇ ਨੂੰ ਕੋਈ ਲਾਲਚ ਨਹੀਂ ਹੁੰਦਾ ਸੀ, ਉਦੋਂ ਨਾਮ ਨੂੰ ਪਲੇਅਰ ਖੇਡਦੇ ਸੀ, ਆਪਦਾ ਤਿਆਰੀ ਕਰਨੀ, ਮਿਹਨਤ ਕਰਨੀ, ਸਰਦੀ 'ਚ ਮੈਚ ਖੇਡਣੇ, ਅਤੇ ਆਪਣੇ ਨਾਮ ਨੂੰ ਅੰਪਾਇਰ ਉੱਥੇ ਹਾਰੀ ਹੋਈ ਟੀਮ ਦਾ ਐਂ, ਜਿਹੜੀ ਟੀਮ ਹਾਰ ਗਈ ਉਹਦਾ ਕੋਈ ਪਲੇਅਰ ਰੈਫਰੀ ਕਰ ਗਿਆ, ਕੋਈ ਡਾਊਟ ਨਹੀਂ ਕਰਦਾ ਕਿਸੇ 'ਤੇ। ਹੁਣ ਪ੍ਰੋਫੈਸ਼ਨਲ ਹੋ ਗਿਆ ਸਾਰਾ ਕੁਛ, ਅੰਪਾਇਰ ਵੀ ਪ੍ਰੋਫੈਸ਼ਨਲੀ ਹੋ ਗਿਆ, ਕਬੱਡੀ ਵੀ ਪ੍ਰੋਫੈਸ਼ਨਲ, ਪੈਸਾ ਆ ਗਿਆ। ਤੁਸੀਂ ਹੁਣ ਦੇਖੋ ਆਹ ਹੁਣ ਹਰਿਆਣੇ 'ਚ 2-3 ਟੂਰਨਾਮੈਂਟ ਹੋਣੇ ਆ, ਕਿੱਥੇ 5-5 ਲੱਖ ਰੁਪਏ ਪ੍ਰਾਈਜ਼ ਆ, ਹੈ ਨਾ,
ਉੱਥੇ ਹੁਣ ਪ੍ਰੋਫੈਸ਼ਨਲੀ ਪਲੇਅਰ ਵੀ ਜਾਣਗੇ ਹੁਣ ਹੁਣ ਤਾਂ ਮਤਲਬ ਟੈਕਨੀਕਲੀ ਤੌਰ 'ਤੇ ਬਹੁਤ ਉਹ ਹੋ ਗਈ ਕਬੱਡੀ ਰਿਵਿਊ ਵੀ ਆ ਗਿਆ ਅੱਗੇ ਕੋਈ ਰਿਵਿਊ ਕੋਈ ਹੁਣ ਦੌੜਾਉਣ ਦੇ ਕੋਈ ਕਿੰਤੂ ਵੀ ਨਹੀਂ ਕਰਦਾ ਸੀ ਪਲੇਅਰ ਜਿੱਧਰ ਅੰਪਾਇਰ ਨੇ ਦੇਤਾ ਫੈਸਲਾ ਦੇਤਾ ਉੱਤੋਂ ਕਮੈਂਟਰੀ 'ਚ ਮੁੰਡਾ ਬੰਦੇ ਜੋ ਸਟੇਟ ਸੈਕਟਰੀ ਦਾ ਵੀ ਇਹਦਾ ਸਾਡੇ ਰੈਫਰੀ ਦਾ ਫੈਸਲਾ ਅਟਲਦਾ ਜੀ ਅਟਲ ਉਹੀ ਹੁੰਦਾ ਸੀ ਕੋਈ ਕਿੰਤੂ ਕਰਦਾ ਹੀ ਨਹੀਂ ਸੀ ਕਿਉਂਕਿ ਹੁਣ ਪ੍ਰੋਫੈਸ਼ਨਲ ਹੋ ਗਈ ਕਬੱਡੀ ਪ੍ਰੋਫੈਸ਼ਨਲ ਦੇ ਵਿੱਚ ਪੈਸਾ ਆ ਗਿਆ ਪੈਸੇ ਦੇ ਵਿੱਚ ਹਰ ਇੱਕ ਪਲੇਅਰ ਨੂੰ ਹੁੰਦਾ ਵੀ ਮੇਰੇ ਨਾਲ ਧੱਕਾ ਨਾ ਹੋ ਜਾਵੇ ਮੇਰਾ ਪੁਆਇੰਟ ਆ ਜਾਫੀ ਨੂੰ ਹੁੰਦਾ ਮੇਰਾ ਪੁਆਇੰਟ ਆ ਉਹਦੇ ਕਰਕੇ ਥੋੜ੍ਹਾ ਜਿਹਾ ਇਹ ਚੀਜ਼ਾਂ ਕਰਕੇ ਮਤਲਬ ਬਲੱਡ ਪ੍ਰੈਸ਼ਰ ਟੈਂਪਰਾਮੈਂਟ ਪਲੇਅਰਾਂ ਦਾ ਸਾਰਿਆਂ ਦਾ ਹਾਈ ਹੁੰਦਾ ਇਸ ਕਰਕੇ ਕਿਤੇ ਨਾ ਕਿਤੇ ਰੌਲੇ ਪੈਂਦੇ ਆ ਟੈਕਨੀਕ ਤਾਂ ਹੁਣ ਬਹੁਤ ਵਧੀਆ ਜੇ ਰੌਲੇ ਦਾ ਤਾਂ ਹੁਣ ਆਪਣਾ ਹਰੇਕ ਮੈਚ ਦੇ ਵਿੱਚ ਇੱਕ ਅੱਧਾ ਰਿਵਿਊ ਹੁੰਦਾ ਹੁੰਦਾ ਜੇ ਤੁਹਾਨੂੰ ਲੱਗਦਾ ਠੰਡੇ ਦਾ ਪਲੇਅਰਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਆਰਾਮ ਨਾਲ ਜੇ ਤੁਹਾਨੂੰ ਲੱਗਦਾ ਕਿ ਅੰਪਾਇਰ ਤੋਂ ਫੈਸਲਾ ਗਲਤ ਹੋ ਗਿਆ ਰਿਵਿਊ ਲੈ ਲਓ ਪੁਆਇੰਟ ਹੋਲਡ ਕਰ ਲਓ ਮੈਚ ਚੱਲਦਾ ਰਹਿਣ ਦੋ ਕਈ ਵਾਰ ਰਿਵਿਊ ਦੇ ਵਿੱਚ ਵੀ ਸਮਝ ਨਹੀਂ ਆਉਂਦੀ ਇਹਨੇ ਹਨੇਰਾ ਇੰਨਾ ਹੁੰਦਾ ਲਾਈਟਾਂ ਵੀ ਉਹਨੇ ਘੱਟ ਹੁੰਦੀਆਂ ਲਾਈਵ ਦੀ ਕੁਆਲਿਟੀ ਦੀ ਆਪਾਂ ਗੱਲਬਾਤ ਕਰੀਏ ਕਿਉਂਕਿ ਲਾਈਵ ਹੁਣ ਐਂ ਹੋ ਗਿਆ ਕਿ ਮੈਂ ਵੀ ਲਾਈਵ ਹੁਣ ਮੇਰੇ ਕੋਲ ਆ ਮੈਂ ਲਾਈਵ ਵਾਲੇ ਮੇਰੇ ਕੋਲ ਕੈਮਰੇ ਸਾਰਾ ਕੁਝ ਸਿਸਟਮ ਕਰੀ ਜਾਂਦਾ ਮੈਂ ਇਕੱਠਾ ਮੈਂ ਉਦੋਂ ਤੱਕ ਲਾਈਵ 'ਚ ਨਹੀਂ ਆਊਂਗਾ ਜਦੋਂ ਤੱਕ ਹੁਣ 4G ਦੇ ਜ਼ਮਾਨੇ 'ਚ ਮੈਂ 3G 'ਤੇ ਕੰਮ ਕਰੀ ਜਾਵਾਂ ਕਿਤੇ ਨਾ ਕਿਤੇ ਲਾਈਵ ਦੇ ਵਿੱਚ ਵੀ ਸਹੀ ਨਹੀਂ ਦਿਖਦੀਆਂ ਗੱਲਾਂ ਲਾਈਵ ਤਾਂ ਦੇਖੋ ਜੀ ਜਿਵੇਂ ਕਹਿੰਦੇ ਜਿੰਨਾ ਗੁੜ ਪਾਓਗੇ ਉਨਾ ਕੁ ਮਿੱਠਾ ਹੋਊਗਾ ਹੈ ਨਾ ਵਧੀਆ ਵਧੀਆ ਕੋਈ ਵਧੀਆ ਲਾਈਵ ਕਰੋਗੇ ਤਾਂ ਉਹਦੇ 'ਚ ਆਪਾਂ ਨੂੰ ਮਿਲਣਗੇ ਸਾਰੇ ਕੁਝ ਹੁਣ ਜਿੱਦਾਂ ਵਰਲਡ ਕੱਪ ਹੋਏ ਵਰਲਡ ਕੱਪ ਦੇ ਵਿੱਚ ਜਿੰਨੇ ਵਰਲਡ ਕੱਪ 16 ਕੈਮਰੇ ਹੁੰਦੇ ਸੀ ਉੱਥੇ ਹੈ ਨਾ ਹਰੇਕ ਐਂਗਲ ਤੋਂ ਦੇਖ ਕੇ ਨਾ ਕੋਈ ਰਿਵਿਊ ਹੁੰਦਾ ਸੀ ਦੇਖ ਕੇ ਮਿੰਟਾਂ ਸਕਿੰਟਾਂ 'ਚ ਉੱਥੇ ਮੈਨੂੰ ਵੀ ਅੰਪਾਇਰਿੰਗ ਕਰਨ ਦਾ ਮੌਕਾ ਮਿਲਿਆ ਅਤੇ ਉੱਥੇ ਥਰਡ ਅੰਪਾਇਰ ਦਾ ਵੀ ਮੈਨੂੰ ਮੌਕਾ ਮਿਲਿਆ ਕਰਨ ਦਾ ਉੱਥੇ ਤੁਹਾਨੂੰ ਜਿਹੜੇ PTC ਵਾਲੇ ਸੀ ਮਿੰਟ 'ਚ ਕੱਢ ਕੇ ਦਿੰਦੇ ਐਂਗਲ ਵੀ ਆਹ ਐਂਗਲ ਤੋਂ ਦੇਖ ਲਓ ਆਹ ਐਂਗਲ ਤੋਂ 4-5-6 ਐਂਗਲਾਂ 'ਤੇ ਕਿਤੇ ਨਾ ਕਿਤੇ ਪਤਾ ਲੱਗ ਜਾਂਦਾ ਪੁਆਇੰਟ ਦਾ ਹੁਣ ਲੈਬ ਵਾਲੇ ਵੀਰਾਂ ਕੋਲ ਕੈਮਰੇ ਹੁਣ ਇੱਕ ਹੁੰਦਾ ਫਰੰਟ 'ਤੇ ਕਿੱਡੀ ਦੂਰ ਕੈਮਰਾ ਆਉਂਦਾ ਮਤਲਬ ਚੈਨ ਦੇ ਇਹ ਸਾਈਡ ਤੋਂ ਦੂਸਰੀ ਐਂਡ ਵਾਲੀ ਸਾਈਡ 'ਤੇ ਚੱਲ ਗਈ ਕਈ ਵਾਰੀ ਮੂਹਰੇ ਦਰਸ਼ਕ ਆ ਗਿਆ ਕੋਈ ਕਈ ਵਾਰੀ ਰੈਫਰੀ ਆ ਜਾਂਦਾ ਨਹੀਂ ਉਹ 'ਚ ਵੀ ਲੈਬ 'ਚ ਨਹੀਂ ਪਤਾ ਲੱਗਦਾ ਉੱਥੇ ਫਿਰ ਜਿੱਦਾਂ ਰੈਫਰੀ ਦੇਦਾ ਫੈਸਲਾ ਉੱਧਰ ਹੀ ਹੋਊਗਾ ਨਹੀਂ ਲਾਈਵ ਵਾਲਿਆਂ ਦੀ ਵੀ ਗਲਤੀ ਨਹੀਂ ਕਿਉਂਕਿ ਉਹ ਹੁਣ ਆਪਾਂ ਉਹਨੂੰ ਕਹਾਂਗੇ ਬਾਈ ਕਿਹੜਾ ਲਾਈਵ ਵਾਲਾ ਕਰਨਾ ਇੱਕਦਮ ਆਖਦਾ 20-25,000 ਉਹ ਘੱਟ ਕਰ ਲਓ ਦੇਖਣਾ ਹੀ ਆ ਉਦੋਂ ਮਾਰੋ ਕਿਹਨੇ ਪੁੱਛਣਾ ਜਦੋਂ ਆਪਾਂ ਘੱਟ ਘੱਟ ਰੇਟ ਸਿੱਟਾਂਗੇ ਹਾਂ ਇਹਦੇ 'ਚ ਇਹੀ ਪ੍ਰੋਬਲਮ ਇਹ ਵੀ ਕਾਰਨ ਹੋ ਸਕਦਾ ਹੈਗਾ ਕਿਤੇ ਨਾ ਕਿਤੇ ਜੇ ਰੌਲੇ ਪੈ ਰਹੇ ਨੇ ਅਤੇ ਸਹੀ ਜੱਜਮੈਂਟ ਨਹੀਂ ਹੋ ਰਹੀ ਜੇ ਆਪਾਂ ਥਰਡ ਅੰਪਾਇਰ ਦੀ ਆਪਾਂ ਰਿਵਿਊ ਤਾਂ ਲੈ ਲੈਂਦੇ ਹਾਂ ਰਿਵਿਊ ਕਲੀਅਰ ਨਹੀਂ ਹੁੰਦਾ ਕਲੀਅਰ ਉਹ ਤਾਂ ਹੀ ਜੇ ਤੁਹਾਡੀ ਲਾਈਵ ਚੰਗੀ ਹੋਣਾ ਉਹਦੇ 'ਚ ਉਹ ਹਰੇਕ ਘੱਟੋ ਘੱਟ ਹੁਣ ਕਈ ਲੈਬਾਂ ਹੀ ਨੇ ਉਹਨਾਂ ਦੇ 2-2 ਜਾਂ 3-3 ਕੈਮਰੇ ਹੁੰਦੇ ਆ ਉਹਨਾਂ ਕੋਲ ਜੇ ਦੂਰ ਵਾਲੇ ਕੈਮਰੇ ਤੋਂ ਨੇੜੇ ਵਾਲੇ ਕੈਮਰੇ ਤੋਂ ਪਤਾ ਲੱਗਦਾ ਜਿਹੜੇ ਜਾਫਲਿਆਂ ਦੇ ਬਿਲਕੁਲ ਨੇੜੇ ਕਈ ਆਪਣੇ ਕੈਮਰਾਮੈਨ ਵੀਰ ਨਾ ਗਰਾਊਂਡ ਦੇ ਵਿੱਚ ਹੁੰਦੇ ਆ ਬਿਲਕੁਲ ਨੇੜੇ ਹੁੰਦੇ ਆ ਜਾਫਲਿਆਂ ਨੇੜੇ ਉੱਥੋਂ ਸ਼ੋਰ ਦਿਖ ਜਾਂਦਾ ਵੀ ਹਾਂ ਟੱਚ ਕਿੱਧਰ ਵੱਜਿਆ ਆਊਟ ਸੀ ਜਾਂ ਨਹੀਂ ਆਊਟ ਸੀ ਬਾਕੀ ਹਨੇਰੇ ਕਾਰਨ ਹੀ ਜ਼ਿਆਦਾ ਹੋ ਰਿਹਾ ਨਾ ਇਹ ਹਨੇਰਾ ਦਾ ਕਾਰਨ ਤਾਂ ਹਨੇਰੇ ਨਾਲ ਤਾਂ ਕਬੱਡੀ ਨੂੰ ਨੁਕਸਾਨ ਹੀ ਨੁਕਸਾਨ ਹੈ ਵੀਰ ਜੀ ਮੇਰੀ ਗੱਲ ਸੁਣ ਲਓ ਅਤੇ ਸਾਰੇ ਕੰਬੀਨੇਟਰ ਵੀਰ ਵੀ ਕਰਦੇ ਆ ਉਹ ਸਭ ਕਹਿੰਦੇ ਆਪਾਂ ਕੋਸ਼ਿਸ਼ ਕਰਦੇ ਜਿਹੜੇ ਕਬੱਡੀ ਦੇ ਬੁੱਧੀਜੀਵੀ ਨੇ ਜੋ ਮਤਲਬ ਲੋਕ ਕਬੱਡੀ ਲਈ ਭਲਾ ਸੋਚਦੇ ਹਰੇਕ ਕਹਿੰਦਾ ਕਬੱਡੀ 'ਚੋਂ ਹਨੇਰਾ ਦੂਰ ਹੋ ਜਾਵੇ ਚੰਗੀ ਗੱਲ ਆ ਤੁਸੀਂ ਵਿੱਚ ਕੁਐਸਚਨ ਕੀਤਾ ਸੀ ਵੀ ਟਾਈਮ ਨਾਲ ਕਬੱਡੀ 2006-07 5 ਵਜੇ ਫਾਈਨਲ ਹੋ ਜਾਂਦੇ ਤਕਰੀਬਨ ਹਨੇਰੇ 'ਚ ਕੋਈ ਲਾਈਟ ਤਾਂ ਹੁੰਦੀ ਨਹੀਂ ਸੀ ਕੋਈ 22 ਜਿਹੜਾ ਕੈਮਰਾ ਆਪਣਾ ਮੂਵੀ ਬਣਾਉਂਦੇ ਹੁੰਦੇ ਸੀ ਉਹਦੇ ਨਾਲ ਇੱਕ ਅੱਧਾ ਮੈਚ ਕੋਈ ਮਾੜਾ ਮੋਟਾ ਹੋ ਗਿਆ ਲੇਟ ਫਾਈਨਲ ਫੁਲ ਕਦੇ ਹੋ ਗਿਆ ਨਹੀਂ ਦਿਨੇ ਦਿਨੇ ਹਾਂ ਛਣਗਣ ਲਾਈਟ ਲਾ ਕੇ ਜਾਂ ਟਰੈਕਟਰਾਂ ਦੀ ਲਾਈਟ ਮੈਂ 2009 ਤੱਕ ਕਬੱਡੀ ਖੇਡਿਆਂਗਾ ਅਤੇ ਭਾਵੇਂ ਕਿ ਖੇਡੀ ਬਹੁਤ ਛੋਟੀ ਆ ਮੈਂ ਪਲੇਅਰ ਦੱਸੀ ਜਾਵਾਂ ਆਪਣੇ ਆਪ ਨੂੰ ਉਦੋਂ ਇਸ ਤਰ੍ਹਾਂ ਦਾ ਸਿਚੁਏਸ਼ਨ ਸੀ ਕਿ ਲਾਈਟਾਂ ਵੀ ਲੱਗ ਜਾਂਦੀਆਂ ਮਤਲਬ ਕਿ ਟਰੈਕਟਰਾਂ ਦੀਆਂ ਅਤੇ ਟਾਈਮ ਸਿਰ ਫਾਈਨਲ ਹੁੰਦਾ ਮਾੜੀ ਮੋਟੀ ਮੈਂ ਦੇਖੋ ਮੈਂ ਤੁਹਾਨੂੰ ਦੱਸਿਆ 4-5 ਤੋਂ 3-4 ਤੋਂ 98 ਤੋਂ ਵੈਸੇ ਅੰਪਾਇਰਿੰਗ ਦੇ ਸਿਸਟਮ 'ਚ ਮੈਂ ਬੜਿਆ ਹਾਂ ਉਹ ਤੋਂ ਲਾਈਟ ਦਾ ਨਾਮੋ ਨਿਸ਼ਾਨ ਕੋਈ ਹੁੰਦਾ ਨਹੀਂ ਸਵੇਰੇ 10 ਵਜੇ ਮੈਚ ਸ਼ੁਰੂ ਸ਼ਾਮ ਨੂੰ 5 ਵਜੇ ਤੋਂ ਕਮੇਟੀ ਵਾਲੇ ਜਿਹੜੇ ਕਮੇਟੀ ਦੇ ਪ੍ਰਧਾਨ ਜਾਂ ਕਮੇਟੀ ਦੇ ਮੈਂਬਰ ਹੁੰਦੇ ਉਹ ਪਹਿਲਾਂ ਹੀ ਕਹਿਣ ਲੱਗਦੇ ਰੈਫਰੀ ਵੀ ਜਿਵੇਂ ਮਰਜ਼ੀ ਕਰੋ ਵੀ ਹਨੇਰੇ ਤੋਂ ਪਹਿਲਾਂ ਮਤਲਬ ਸਾਡੀ ਕਬੱਡੀ ਨਹੀਂ ਮਿਲਦੀ ਹੁਣ ਗੁੱਸਾ ਨਾ ਕਰਨ ਕੁਛ ਕਮੇਟੀਆਂ ਹੈਗੀਆਂ ਵੀ ਅਸੀਂ 11 ਤਾਂ ਵਜਾਵਾਂਗੇ ਆਪਾਂ ਕਹਿੰਦੇ ਵੀ ਕੀ ਫਾਇਦਾ 11 ਵਜਾਉਣ ਦਾ ਦਰਸ਼ਕ ਦਾ ਕੋਈ ਰਹਿੰਦਾ ਨਹੀਂ ਤੁਹਾਨੂੰ ਮੈਂ ਕਈ ਮੈਚ ਤੁਸੀਂ ਦੇਖ ਲਿਓ ਉਹਦੇ ਵਿੱਚ ਦਰਸ਼ਕ ਕੋਈ ਨਹੀਂ ਹੁੰਦਾ ਆਲੇ ਦੁਆਲੇ ਬਸ ਇਕੱਲੇ ਜਾਂਦਾ ਅੰਪਾਇਰ ਹੁੰਦੇ ਕੋਈ ਬਹੁਤ ਮੈਚ ਨੇ ਅਜੇ ਅਸਲੀ ਕਬੱਡੀ ਦਾ 7 ਵਜੇ ਤੋਂ ਪਹਿਲਾਂ ਫਾਈਨਲ ਹੋ ਜੇ ਬਹੁਤ ਮੈਚ ਨੇ ਜੇਕਰ ਕਰਨਾ ਚਾਹੂੰਗਾ ਤੁਹਾਡੇ ਫਫੜੇ ਭਾਈ ਕੇ 5:30 ਵਜੇ ਫਾਈਨਲ ਹੋ ਗਿਆ ਸੀ ਪਿੱਛੇ ਹੁਣ ਹੁਣੀ ਹੋਇਆ ਮੈਚ ਉਹ ਜੀ ਇੱਕ ਫਿਰੋਜ਼ਪੁਰ ਜ਼ਿਲ੍ਹੇ 'ਚ ਹੋਇਆ ਟੂਰਨਾਮੈਂਟ ਅਤੇ ਟਾਈਮ ਨਾਲ ਫਾਈਨਲ ਇੱਕ ਪਿੱਛੇ ਜੇ ਟੂਰਨਾਮੈਂਟ ਹੋਇਆ ਸੀਗਾ ਆਪਣੇ ਮੋਗੇ ਜ਼ਿਲ੍ਹੇ 'ਚ ਭਿੰਡਰ ਕਲਾਂ ਹਾਂ ਭਿੰਡਰ ਕਲਾਂ ਉੱਥੇ ਵੀ 5:30 ਤੋਂ ਪਹਿਲਾਂ ਗਿਣ ਦੇਖੋ ਹਨੇਰੇ ਵਾਲੇ ਤੁਹਾਨੂੰ ਮੈਂ 1000 ਗਿਣਾ ਦੇਣਾ ਜਿਹੜੇ ਟਾਈਮ ਵਾਲੇ ਨੇ 5-7 ਨੇ ਟਾਈਮ ਵਾਲੇ ਤਾਂ ਗਿਣਾ ਦੇ ਹਨੇਰੇ ਵਾਲੇ ਨਾ ਗਿਣਾ ਪੈਣਗੇ ਆਪਣੇ ਮੈਂ ਗੁੱਸਾ ਨਾ ਕਰਨਾ ਕਿਸੇ ਨਾ ਕਿਸੇ ਨੂੰ ਤਾਂ ਮਾੜਾ ਮਾੜਾ ਉੱਤਾ ਚੱਕਣਾ ਪਊਗਾ ਜੀਕਾ ਚੱਕਣਾ ਪਊਗਾ ਕਹਿਣਾ ਕਬੱਡੀ ਨੂੰ ਸੁਧਾਰ ਕਰਨਾ ਕਬੱਡੀ ਆਪਾਂ ਹਰ ਇੱਕ ਬੰਦਾ ਸੋਚਦਾ ਵੀ ਕਬੱਡੀ ਸੁਧਾਰ ਹੋ ਜਾਵੇ ਕਬੱਡੀ ਸੁਧਾਰ ਕੌਣ ਕਰਨਗੇ ਆਪਣੇ ਲੋਕ ਹੀ ਕਰਨਗੇ ਬਾਹਰੋਂ ਤਾਂ ਕਿਸੇ ਨੇ ਕਰਨਾ ਨਹੀਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਨੀ ਪੈਂਦੀ ਕਮੇਟੀ ਵਾਲਿਆਂ ਨੂੰ ਮੰਨ ਲਾ ਜਿਹੜੇ ਪਿੰਡ ਕੋਈ ਮੈਚ
ਉਹਨੂੰ ਉਹ ਮੈਂ ਬੇਨਤੀ ਕਰਨਾ ਚਾਹਾਂਗਾ ਉਹਨੂੰ ਸਾਰਿਆਂ ਨੂੰ ਇਹ ਚਾਹੀਦਾ ਵੀ ਭਾਈ ਕਮੈਂਟੇਟਰਾਂ ਦੀ ਜ਼ਿੰਮੇਵਾਰੀ ਲਾ ਦਿਓ ਚਾਹੇ ਰੈਫਰੀਆਂ ਚਾਹੇ ਆਪਸ ਉਹ ਇਨਵੋਲਵ ਹੋਣ ਜ਼ਿੰਮੇਵਾਰੀ ਰਹਿਣ ਵੀ ਸਾਡਾ ਮੈਚ ਭਾਈ 6 ਵਜੇ ਦੇ ਨੂੰ ਫਾਈਨਲ ਹੋ ਜੇ ਉਸ ਹਿਸਾਬ ਨਾਲ ਟੀਮ ਐਂਟਰ ਕਰ ਲਓ ਹੈ ਨਾ ਹੁਣ ਕੁਛ ਕੁ ਗੁੱਸਾ ਕਰਨਗੇ ਬੰਦੇ ਕਹਿਣਗੇ 5 ਵਜੇ ਵੀ ਟੀਮ ਐਂਟਰ ਕਰ ਲੈਂਦੇ ਵੀ ਟੀਮ ਕੋਈ ਨਾ ਸਾਡੀ ਟੀਮ ਫਿਲਹਾਲ ਲੇਟ ਆ ਰਹੀ ਆ ਉਹ ਟੀਮ ਐਂਟਰ ਕਰਾਂਗੇ ਰੁਪਿੰਦਰ ਜਲਾਲ ਜੀ ਬੋਲਦੇ ਹੁੰਦੇ ਨੇ ਵੀ ਟੀਮ ਅਜੇ ਕੱਪ ਕਿਤੇ ਖੇਡ ਰਹੀ ਹੁੰਦੀ ਆ ਉਹਨੂੰ ਐਂਟਰੀ ਵਾਸਤੇ ਜਗ੍ਹਾ ਰੱਖੀ ਹੁੰਦੀ ਆ ਐਵੇਂ ਨਾ ਕਰੋ ਨਾ ਕਬੱਡੀ ਨੂੰ ਸੁਧਾਰਨਾ ਦੇਖੋ ਪਲੇਅਰ ਆ ਗਏ ਜਿਹੜਾ ਖੜਾ ਉਹਨਾਂ ਨੂੰ ਟਾਈਮ ਦਿਓ ਉਹਨਾਂ ਨੂੰ ਵਧੀਆ 7 ਵਜੇ ਫਾਈਨਲ ਹੋ ਜੇ 7 ਤੋਂ ਪਹਿਲਾਂ ਮੈਨੂੰ ਸਾਰਿਆਂ ਨੂੰ ਸੌਖਾ ਗਾ 2 ਘੰਟੇ ਦਾ ਸਫ਼ਰ ਲਾ ਲਓ ਜਿਹਦਾ ਵੀ ਹੈਗਾ ਆਪਣਾ 9 ਵਜੇ ਨੂੰ ਘਰੇ ਤਾਂ ਪਹੁੰਚ ਜੂ ਜਿਹੜਾ ਬੰਦਾ 12-1 ਵਜੇ ਫਾਈਨਲ ਕਰਾਊਗਾ ਉਹ ਕਿੰਨੇ ਵਜੇ ਪਹੁੰਚੂਗਾ ਪਲੇਅਰ ਵੀ ਅਸੀਂ 2 ਟੀਮਾਂ ਤਾਂ ਖੇਡਣਗੀਆਂ ਫਾਈਨਲ ਉਹ ਪਲੇਅਰ 1 ਵਜੇ ਫਾਈਨਲ ਖੇਡ ਕੇ ਅਗਲੇ ਦਿਨ ਕਦੋਂ ਖੇਡਣਗੇ ਫਿਰ ਆਪਾਂ ਪਲੇਅਰਾਂ ਨੂੰ ਕਹਿਣ ਲੱਗੇ ਯਾਰ ਇਹ ਲੇਟ ਆਏ ਨੇ ਇਹ ਲੇਟ ਆਉਂਦੇ ਨੇ ਲੇਟ ਤਾਂ ਕਾਰਨ ਜੇ ਅੱਜ ਲੇਟ ਖੇਡਾਂਗੇ ਤਾਂ ਅਗਲੇ ਦਿਨ ਲੇਟ ਵੀ ਜਾਣਗੇ ਉਹ ਡੈਨੀ ਜੀ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ 2 ਵਜੇ 1 ਵਜੇ ਫਾਈਨਲ ਹੁੰਦਾ ਉਸ ਤੋਂ ਟੀਮਾਂ ਨੂੰ ਇਨਾਮ ਦਿੱਤਾ ਜਾਂਦਾ ਮੈਂ ਸੁਣਿਆ ਰੈਫਰੀ ਅਤੇ ਕਮੈਂਟੇਟਰੀ ਰਹਿ ਜਾਂਦੇ ਆ ਜਿਹਨਾਂ ਨੂੰ ਕਹਿੰਦੇ 10 ਮਿੰਟ ਰੁੱਕ ਜਾਓ ਦੇ ਦਿੰਦੇ ਆ ਇਨਾਮ ਇਸ ਤਰ੍ਹਾਂ ਹੁੰਦਾ ਨਾ ਹਾਂ ਸਹੀ ਗੱਲ ਹੈ ਕੁਛ ਅੱਖ ਨਹੀਂ ਵਧੀਆ ਕੁਐਸਚਨ ਕੀਤਾ ਤੁਸੀਂ ਨੇ ਅਤੇ ਬਹੁਤ ਟੂਰਨਾਮੈਂਟ ਐਵੇਂ ਆ ਜਦੋਂ ਮਤਲਬ ਪਲੇਅਰਾਂ ਨੂੰ ਪ੍ਰਾਈਜ਼ ਦੇ ਦਿੰਦੇ ਆ ਪਿੰਡ ਜਿਹੜਾ ਬੰਦਾ ਕੋਈ ਹੁਣ ਤਾਂ ਚਲੋ ਪ੍ਰੋਫੈਸ਼ਨਲੀ ਕਲੀ ਵਾਲੇ ਵੀ ਗਰਾਊਂਡ ਬਣਾਉਣ ਵਾਲੇ ਆਉਣ ਲੱਗ ਗਏ ਐਂ ਪਿੰਡ ਵਾਲਾ ਜਿਹੜਾ ਕਲੀ ਪਾਉਣ ਵਾਲਾ ਸਾਰਿਆਂ ਨੂੰ ਮਤਲਬ ਪੰਚਾਂ ਸਰਪੰਚਾਂ ਦਾ ਸਭ ਨਾਲ ਨਿਬੇੜ ਕੇ ਉਦੋਂ ਬਾਅਦ ਪੁੱਛਦੇ ਹਾਂਜੀ ਹੁਣ ਆਜੋ ਰੈਫਰੀ ਵਾਲੇ ਕਿੱਥੇ ਮਤਲਬ ਮੈਚ ਹੋਏ ਨੂੰ ਘੰਟਾ ਖਤਮ ਹੋਏ ਨੂੰ ਹੋ ਜਾਂਦਾ ਜੇ 1 ਵਜੇ ਮੈਚ ਆਉਂਦਾ 2 ਵਜੇ ਰੈਫਰੀਆਂ ਦਾ ਨੰਬਰ ਲੱਗਦਾ ਵੀ ਆਜੋ ਭਾਈ ਤੁਹਾਨੂੰ ਵੀ ਦੇਖ ਲਈ ਕੀ ਹਿਸਾਬ ਕਿਤਾਬ ਅਤੇ ਇਹਨਾਂ ਚੀਜ਼ਾਂ ਦੇ ਵਿੱਚ ਸੁਧਾਰ ਆ ਸਕਦਾ ਕਿ ਨਹੀਂ ਆ ਸਕਦਾ ਬਹੁਤ ਬਹੁਤ ਕਮੇਟੀਆਂ ਸੂਝਵਾਂ ਨਹੀਂ ਨੇ ਵਧੀਆ ਜਿਹੜੀਆਂ ਟਾਈਮ ਨਾਲ ਹੀ ਮੈਚ ਵੀ ਟਾਈਮ ਤੁਸੀਂ ਆਪਣੇ ਚੰਨਣ ਵਾਲਾ ਕਮੇਟੀ ਨੂੰ ਦੇਖ ਲਓ ਹਰ ਸਾਲ ਪੱਖੇ ਜਦੋਂ ਵੀ ਉਹਨਾਂ ਦਾ ਟੂਰਨਾਮੈਂਟ ਹੁੰਦਾ ਸਹੀ 10 ਵਜੇ ਅੰਪਾਇਰ ਕੰਪੈਂਟੇਟਰ ਸਾਰੇ ਪਹੁੰਚ ਹਾਜ਼ਰੀ ਲੱਗਦੇ ਬਕਾਇਦਾ ਉੱਥੇ ਉਹਨਾਂ ਦੀ ਜੀ ਆ ਗਿਆ ਵੀ ਫਲਾਣਾ ਸਿੰਘ ਆ ਗਿਆ ਹਾਜ਼ਰੀ ਲੱਗੀ ਓਕੇ ਆ ਅਤੇ 6 ਵਜੇ ਤੋਂ ਪਹਿਲਾਂ ਫਾਈਨਲ ਮੈਚ ਦਿਨੇ ਅੱਛਾ ਟੀਮਾਂ 32 ਪੂਰੀਆਂ ਅਤੇ 10 ਵਜੇ ਸ਼ੁਰੂ ਕਰਕੇ 6 ਵਜੇ ਤੋਂ ਪਹਿਲਾਂ ਜਿੰਨੇ ਮਰਜ਼ੀ ਪੁਆਇੰਟ 15-15 ਪੁਆਇੰਟ ਹੁੰਦੇ ਉੱਥੇ 14.5-15 ਪੁਆਇੰਟ ਹੁੰਦੇ ਆ ਚੰਨਣ ਵਾਲਾ ਕੱਪ 'ਤੇ ਟਾਈਮ ਨਾਲ ਸ਼ੁਰੂ ਟਾਈਮ ਨਾਲ ਸਮਾਪਤ ਰੌਲਾ ਹੀ ਨਹੀਂ ਕੱਪ ਹੁੰਦਾ ਕਿ ਟੂਰਨਾਮੈਂਟ ਸਰ ਟੂਰਨਾਮੈਂਟ ਉਹਨੂੰ ਕਾਪੀ ਅਸੀਂ ਤਾਂ ਕਾਪੀ ਕਹਾਂਗੇ ਕਿਉਂਕਿ ਜਿੱਥੇ ਵਧੀਆ ਮਤਲਬ ਸਹੀ ਸਿਸਟਮ ਚੱਲਦਾ ਇਸ ਕਰਕੇ ਟੂਰਨਾਮੈਂਟਾਂ ਦੇ ਕੱਪਾਂ ਦਾ ਫਰਕ ਮਕਾਇਆ ਹੋਇਆ ਬਸ ਮੈਂ ਟੂਰਨਾਮੈਂਟ ਕੀ ਹੁੰਦਾ ਅਤੇ ਕੱਪ ਕੀ ਹੁੰਦੇ ਆ ਇਹ ਤਾਂ ਗੱਲ ਹੋ ਜੇ ਸਰ ਹਾਂ ਕੱਪ ਤਾਂ ਅੱਗੇ ਹੁੰਦਾ ਸੀ ਜਿੱਦਾਂ 3 ਸਾਲ ਲਈ ਜਿਹੜੀ ਜੇਤੂ ਟੀਮ ਹੁੰਦੀ ਉਹਨੂੰ ਕੱਪ ਕਹਿੰਦੇ ਵੀ ਇਸ ਵਾਲੀ 3 ਸਾਲ ਕੱਪ ਆ ਭਾਈ ਠੀਕ ਆ ਹੁਣ ਤਾਂ 31-41 ਰੱਖ ਕੇ ਵੀ ਕੱਪ ਕਹਿ ਦਿੰਦੇ ਨੇ ਕੱਪ ਆ ਕੱਪ ਤਾਂ ਐਕਚੁਅਲੀ ਉਹ ਹੁੰਦੇ ਸੀ ਅੱਗੇ ਬਾਕੀ ਫੈਡਰੇਸ਼ਨਾਂ ਦੇ ਵੀ ਕੱਪ ਹੁੰਦੇ ਜਾਂ ਫੈਡਰੇਸ਼ਨਾਂ ਦੇ ਕੱਪ ਵੱਡੇ ਲੈਵਲ ਦੇ ਹੁੰਦੇ ਜਿਹਦੇ ਪ੍ਰਾਈਜ਼ ਵੱਧ ਹੁੰਦਾ ਹੁਣ MLK ਦਾ ਹੋ ਗਿਆ ਨੌਰਥ ਦਾ ਹੋ ਗਿਆ ਪੰਜਾਬ ਕਬੱਡੀ ਐਸੋਸੀਏਸ਼ਨ ਦਾ ਹੋ ਗਿਆ ਪੰਜਾਬ ਕਬੱਡੀ ਐਸੋਸੀਏਸ਼ਨ ਜਿਹੜੀ ਅਕੈਡਮੀ ਐਸੋਸੀਏਸ਼ਨ ਉਹਨਾਂ ਦਾ ਹੋ ਗਿਆ ਇਹਨਾਂ ਨੂੰ ਕੱਪ ਕਹਿੰਦੇ ਵੈਸੇ ਅੱਜ ਕੱਲ੍ਹ ਸਾਰਾ ਕੁਝ ਮਿਕਸ ਕਰਤਾ ਹੁਣ ਤਾਂ ਕੱਪ ਹੀ ਆ ਸਾਰੇ ਜੀ ਸਾਰੇ ਕਬੱਡੀ ਕੱਪ ਹੀ ਕਹੇ ਜਾਂਦੇ ਆ ਹੁਣ ਤਾਂ 31-21 ਵਾਲਾ ਹੋਵੇ ਹਾਂ 31-21 ਤਾਂ ਹੁੰਦਾ 75 ਦਾ ਰੱਖ ਕੇ ਵੀ ਕੱਪ ਕਹਿੰਦੇ ਨੇ ਵੀ 75 ਕਿਲੋ ਦਾ ਕੱਪ ਮੈਂ ਪਿੱਛੇ ਜੇ ਪੋਸਟ ਪਾਈ ਸੀ ਕੁਝ ਬੰਦੇ ਮੇਰੇ ਨਾਲ ਗੁੱਸੇ ਹੋਏ ਮੈਂ ਕਿਹਾ ਵੀ ਕਬੱਡੀ ਕੱਪ ਅਤੇ ਕਬੱਡੀ ਟੂਰਨਾਮੈਂਟ ਦੇ ਵਿੱਚ ਫਰਕ ਹੁੰਦਾ ਗਾ ਉਹ ਪਤਾ ਕੀ ਆ ਹੁਣ ਜਿੱਦਾਂ ਏਸ਼ੀਅਲ ਏਸ਼ੀਅਨ ਗੇਮਸ ਹੁੰਦੀਆਂ ਨੇ 4 ਸਾਲ ਹੁੰਦੀਆਂ ਨੇ ਏਸ਼ੀਅਨ ਚੈਂਪੀਅਨਸ਼ਿਪ ਹਰ ਸਾਲ ਹੋ ਜਾਂਦੀ ਆ ਵਰਲਡ ਕੱਪ ਆ ਕਿਸੇ ਵੀ ਗੇਮ ਦਾ 4 ਸਾਲ ਬਾਅਦ ਹੁੰਦਾ ਉਹ ਨੋਰਮਲ ਆ 7 ਸਾਲ 'ਚ ਵੀ ਕੱਪ ਕਰਾਈ ਜਾਂਦਾ ਇਹਨਾਂ ਚੀਜ਼ਾਂ ਹੋਇਆ ਵੀ ਆ ਹਾਂ ਤੁਸੀਂ ਰੈਫਰੀ ਕਰੀ ਆ ਹਾਂ ਆਪਣੇ ਹੁਣ ਵਰਲਡ ਕੱਪ ਹੋਏ ਨੇ ਕਬੱਡੀ ਦੇ 2010 'ਚ ਪਹਿਲਾਂ ਸੀ ਉਦੋਂ ਬਾਅਦ ਲਗਾਤਾਰ ਐਕਚੁਲੀ ਜਿਹੜਾ ਵੱਡਾ ਇਵੈਂਟ ਆ ਇੰਟਰਨੈਸ਼ਨਲ ਤੌਰ 'ਤੇ ਜਿੱਦਾਂ ਵਰਲਡ ਕੱਪ ਕੋਈ ਵੀ ਹੈ 4 ਸਾਲ ਬਾਅਦ ਹੀ ਹੁੰਦਾ ਓਲੰਪਿਕ ਆ 4 ਸਾਲ ਬਾਅਦ ਹੁੰਦੀ ਆ ਜੇ ਉਹ 7 ਸਾਲ ਹੋਣ ਦੀ ਬਜਾਏ ਕਿਤੇ ਸਰਕਾਰ ਕਿਤੇ ਉਸਨੂੰ ਪੱਕਾ ਕਾਨੂੰਨ ਬਣਾ ਦਿੰਦੀ ਕਿ ਇਹ 4 ਸਾਲ ਬਾਅਦ ਹੋਊਗਾ ਸਾਲ ਦੀ ਬਜਾਏ ਭਾਵੇਂ ਅਗਲੀ ਸਰਕਾਰ ਆਵੇ ਉਹ ਵੀ ਕਰਾਵੇ ਉਹੀ 7 ਸਾਲ ਕਰਾਉਣ ਦੀ ਬਜਾਏ ਹੋਰ ਦੇਸ਼ਾਂ ਦੇ ਵਿੱਚ ਟ੍ਰੇਨਿੰਗ ਤੌਰ 'ਤੇ ਇੱਧਰੋਂ ਪਰਸਨ ਭੇਜੇ ਜਾਂਦੇ ਟੀਮਾਂ ਤਿਆਰ ਕਰੀਆਂ ਜਾਂਦੀਆਂ ਫਿਰ ਕਿਤੇ ਹੋਰ ਨਾ ਸਵਾਦ ਆਉਂਦਾ ਹਾਂ ਇਹਦੇ 'ਚ ਨਾ ਸਾਰੇ ਆਲ ਵਰਲਡ ਦੀਆਂ ਐਸੋਸੀਏਸ਼ਨਾਂ ਜੁੜਨਗੀਆਂ ਫਿਰ ਇਹ ਕੰਪਲੀਟ ਹੋਊਗਾ ਇਹ ਚੈਪਟਰ ਆ ਜਿਹੜਾ ਜੇ ਆਪਾਂ ਇਕੱਲਾ ਇੰਡੀਆ 'ਚ ਆਏ ਜਾਂ ਪੰਜਾਬ 'ਚ ਆਏ ਐਵੇਂ ਨਹੀਂ ਹੋਣਾ ਸਾਰੇ ਜਿੱਦਾਂ ਪਾਕਿਸਤਾਨ 'ਚ ਕਬੱਡੀ ਖੇਡੀ ਜਾਂਦੀ ਆ ਇੰਡੀਆ 'ਚ ਖੇਡੀ ਜਾਂਦੀ ਆ ਹੁਣ ਇੰਗਲੈਂਡ ਵੀ ਹੋਣ ਲੱਗ ਗਈ ਅਤੇ ਆਪਣੇ ਕੈਨੇਡਾ ਵੀ ਹੁੰਦੀ ਆ ਸਾਰੇ ਥਾਂ 'ਤੇ ਕਬੱਡੀ ਵਧੀਆ ਵਧੀਆ ਕੰਟਰੀਆਂ 'ਚ ਬਹੁਤ ਹੋਣ ਲੱਗੇ ਹੁਣ ਟੀਮਾਂ 'ਤੇ ਕਿੰਨੀਆਂ ਆਉਂਦੀਆਂ ਸੀ ਉਦੋਂ ਸਾਰੇ ਘੱਟੋ ਘੱਟ 32-33 ਦੇਸ਼ ਕਬੱਡੀ ਖੇਡਦੇ ਜਿਹੜੇ 'ਚ ਜਿੱਥੇ ਕਬੱਡੀ ਖੇਡੀ ਜਾਂਦੀ ਹੈ ਸਾਰੀਆਂ ਨੇ ਉਹਨਾਂ ਨੂੰ ਲਾਮਬੰਦ ਕਰਕੇ ਐਸੋਸੀਏਸ਼ਨਾਂ ਉੱਥੇ ਦੀਆਂ ਬਣਾ ਕੇ ਉੱਥੋਂ ਦੀਆਂ ਟੀਮਾਂ ਬਣਾ ਕੇ ਫਿਰ 4 ਸਾਲ ਬਾਅਦ ਹੋ ਸਕਦਾ ਕਿ ਨਹੀਂ ਹੋ ਸਕਦਾ